स्वागत है तुहाडा दैनिक सवेरा टीवी दे खास प्रोग्राम जिमनी चौंक दे विच। जिमनी चौंक इस करके है क्योंकि पंजाब दीआं चार विधानसभा सीटां ते जिमनी चोण होण जा रहे ने। हर पोलिटिकल पार्टी ये कोशिश कर रही है कि सड़कां दे राही इस जिमनी चौंक तक पहुँचाया जाए, यानी कि चंडीगढ़ तक अपने उम्मीदवार नूं पहुँचाया जाए। इस वेले असीं बरनाला दे विच खड़े हैं। बरनाला तो हुण उस उम्मीदवार की गड्डी सवारी करन नूं तैयार है जिमनी चौंक तक, जो पहलां भी दो बार बरनाला तो चंडीगढ़ तक पहुँच चुके ने, दो बार इत्थों दी विधायक रह चुके ने और एक बार फिर हुण मैदान दे विच ने और उन्हां करके ये मुकाबला बड़ा कड़ा हो गया। स्वागत करते हैं जिमनी चौंक दे विच बीजेपी दे बरनाला तो उम्मीदवार केवल सिंह ढिल्लों दा। मैं चाहांगा कि जोरदार तालियां दे नाल केवल सिंह ढिल्लों होणी इत्थे आण साडे नाल और असीं गल्लबात शुरू करदे हां। स्वागत है ढिल्लों साहब, तुहाडा बहुत-बहुत आओ सर। तां मेरे नाल मेरे सहयोगी परमिंदर बरियाणा भी मौजूद ने और आपां ढिल्लों साहब उन्हां नाल गल्लबात शुरू करते हैं और देखते हैं कि इस बार जिहड़ी इन्हां दी गड्डी है, क्योंकि बड़ा दौर बदल गया, टेक्नोलॉजी बदल गई। जदों ये पहला जदों बरनाला तो चंडीगढ़ या यानी कि जिमनी चौंक तक का जिहड़ा इन्हां दा सफर हुंदा सी चंडीगढ़ तक गए ने, उदों गड्डियां होर हुंदियां सी, हुण टेक्नोलॉजी वध गई, हाईवे वधिया हो गए, गड्डियां दी स्पीड भी वध गई। तां की ढिल्लों साहब इस बार तुहाडा राह सौखा है चंडीगढ़ तक जाण दा? बिल्कुल सौखा जी, बहुत प्यार मिल रहा लोगों का। मानशो जी तुसीं देखो, मैं तुहानूं पहले ही कहता कि बरनाला तुसीं साइड ते करता, साडा बरनाला जिहड़ा हैगा जिमनी चौंक दे विच बिल्कुल सेंटर च आ पंजाब दे। अज तुसीं बिल्कुल पंजाब दा जे धुरा देखोगे तां बरनाला सेंटर च आ, इह कैपिटल बन जा रहा जी। बरनाले तों ही कमल दा फुल खिलना और इत्थों ही तुसीं देखना जिहड़ी सियासत आउण वाली सरकार आ 2027 च, उह पंजाब दी बरनाले तों ही बणेगी। और 13 तरीक नूं लोकां ने फैसला सुनाउणा और 26 नूं जदों 23 तरीक नूं रिजल्ट आएगा तां पहला कमल दा फुल बरनाले च खिलेगा। बड़ा वड्डा दावा तुसीं करता कि कमल दा फुल पहला इत्थों खिलेगा। पर मेरा सवाल यह है कि जदों मैं जिक्र कर रहा हैं कि गड्डियां टेक्नोलॉजी हाईवे बदल गए, पर तुसीं पार्टी भी बदल ली, तुसीं दो बार तां बरनाला दे लोकां ने तुहानूं विधायक तां बनाया, पर हुण जदों तुसीं बीजेपी दा उम्मीदवार बन के इन्हां च विचर रहे हो तां की उही प्यार लोकां दा मिल रहा तुहानूं? उस तों वी ज़्यादा जी। एक्चुअली लोकां नूं पता लग गया कि हिंदुस्तान दे विच लोकप्रिय प्रधानमंत्री तीजी दफा प्रधानमंत्री बने, डिवेलपमेंट हुई, जिहड़ा सूबा भारतीय जनता पार्टी का उत्थे डिवेलपमेंट हुई। हुण पंजाब दे लोकां ने भी इह गल समझी आ कि जे भारतीय जनता पार्टी पंजाब च आएगी तां ही पंजाब दी डिवेलपमेंट होएगी, तां ही पंजाब च भला होएगा। सो इस करके पंजाब दे विच कमल जिहड़ा सब तों पहला जिहड़ी इह धरती आ हिमांशु जी, इह जोध वीरां दी, सूरवीरां दी, और इह जिहड़ी आ ना जुल्म चलदे आ ते ना जुल्म करदे आ बरनाले वाले। इह सरकारां बणाउंदे वी आ, सरकारां गिराउंदे वी आ, इह जां अरश ते जां फर्श ते। हुण तुसीं देख लैणा 13 तरीक नूं इन्हां ने मन बना लिया कि जिहड़ा मौजूदा सरकार नूं ढोई ला देनी आ, इह सरकार नाल ना इकदम गौरमेंट बननी आ ते ना ही गौरमेंट ढहणी आ। पर लोकां दा जिहड़ी मौजूदा सरकार हुंदी आ उहदा इक टैस्ट हुंदा, लोकी दस देणगे 13 तरीक नूं कि इन्हां नूं सरकार चलाउणी नहीं आई, मौजूदा झाड़ू वाली सरकार जिहड़ी आम आदमी पार्टी सरकार आ, इह सरकार दी असीं नींह पत्थर 13 तरीक नूं लोकां ने मन बनाया, 23 तरीक नूं रिजल्ट वेले कमल दा फुल खिला के नींह पत्थर बरनाले तों ही रख्या जाए। की लग रहा तुहानूं इस तरह क्यों होया कि 2.5 साल की सरकार, सरकार दावा कर रही है कि सब तो ईमानदार सरकार ही हुण आई, बड़ी वधिया सरकार उह चला रहे ने, और दूजे पासे इह आम आदमी पार्टी का गढ़ भी है, इस आम आदमी पार्टी के गढ़ नूं तुसीं जिथों पंजाब 'च उहनां दी शुरुआत हुई इहनूं तुसीं तोड़ पाओगे? नहीं, मैं देखो जी जदों कंपेन करदा आदमी मैं लोगों की पल्स देखी, लोगों ने देखा भी जिन्ने भी वादे किए, एक भी वादा चाहे वह गरीब आ, चाहे मजदूर आ, चाहे नौजवान आ, चाहे साढ़े महिलावां भैणां ने बीबियां ने, एक भी वादा किसान हुण मैं मंडी जाके आया नंगल पिंड, मंडियां नको नक भरिया पईआं, सेंटर सरकार ते ठीकरा भन रहा, उन्हें 43,000 करोड़ पहलां देता। मैं स्पष्ट लफ्जां 'च कहना कि इन्हां सरकार चलाउणी नहीं आई, इन्हां नूं इंतजाम करने नहीं आए। लोगों ने मन बनाया, हरेक वर्ग ने, कि साढ़े नाल बहुत वड्डा धोखा होया, जिहड़ा एक बदलाव कहा सी वह बदलाव नहीं होया, ये धोखा होया। सो लोगों ने हुण नकारता। 13 तरीक नूं मैं तुहानूं कह सकदा और लिख के मैथों लै लो कि आने वाली सरकार 2027 मैनूं लगदा नहीं 2027 तो पहले ही गिर जाना, पर 2027 दे विच जदों भी अगली सरकार आएगी पंजाब भारतीय जनता पार्टी सरकार आएगी कमल दा फुल।
आम आदमी पार्टी तुहाडे ते इल्जाम लगा रही है, यानी कि बीजेपी ते इल्जाम लगा रही है कि तुसी झोना नहीं चक्किया, तुसी दावा करदे हो कि 43,000 करोड़ रुपया ते भेजता हो, कहिंदे पर तुसी शैलरां नूं, तुसी आड़तियां नूं ही इस तरह की स्कीम च पालिया कि उन्होंने झोना मंडिया चों चक्कर नहीं दिता, फिर वो 43,000 करोड़ रुपया किसी काम ही नहीं आया। वो गवर्नर हाउस जाके वो बीजेपी के दफ्तर जाके धरने कर रहे हैं, लाठियां खा रहे हैं, वो तो तुहाडे ते इल्जाम लगा रहे हैं। नहीं, बिल्कुल गलत है जी, लोग सब जानगे, किसान भी जानते हैं कि सेंटर सरकार ने पैसा मुहैया करवाना होंदा, सीसी लिमिट जिहड़ी 43,000 करोड़ की देती, जिहड़ा लोकल इंतजाम आ मंडियां चों माल चुकाउणा वो सूबा सरकार की जिम्मेवार हुंदी है कि बोरियां दा, बारदाने दा इंतजाम करना, पीण वाले पानी दा, मंडियां दा, जिहड़ा पुराना माल पिया चाहे राइस शैलरां च पिया चाहे वह गोडाउन च पिया उहनूं रिमूव करवाउणा, ये बिल्कुल फेल हो चुकी है जिहड़ी मौजूदा सरकार है। एवें मॉइस्चर मैं देख के बिल्कुल झोना सुक्का पर इहनूं चुकिया नहीं जांदा। अज मैं बरनाला देख के आया, नंगल मंडियां च बारदाना ही नहीं है, जिहड़ी मुढ़ली चीज चाहीदी है वह भी नहीं है। सो ये किसान जिहड़े आ सही रो रहे आ, ये जिहड़ी सरकार आ इहनां नूं आपदी सरकार चलाउणी चाहिए। सिर्फ इन्ना जरूर आउंदा कि ठीकरा जिहड़ा वो सेंटर सरकार ते भन्न दिओ, पर लोकां नूं पता लग गया कि नहीं, इन्हां दा नकाब जिहड़ा नंगा हो चुके आ जी। चलो साहब, जिवें कि किसानां दा वी कहना इह आ, पर जिहड़े बीजेपी सरकार दे काम ने, जिवें चौलां नूं लै के आया, वरायटी नूं लै के मसला उठाया, उहदा जील्ड घट निकलिया, पर यह मसले तो केंद्र सरकार नाल रिलेटेड सीगे, ये भी नहीं हल कर पाए, और जिहड़ी स्पेस आ वह भी नहीं खाली की। मैं दसना चाहना कि जिहड़ी थोड़ी इनफॉर्मेशन आ थोड़ी जी गलत आ, मैं करैक्ट करना चाहना जी, कि जिहड़ी वरायटी की गल कर दो, पंजाब सरकार ने भिजवाई आ मुख्यमंत्री साहब TR-126 का जिहड़ा झाड़ आ वो 75% झाड़ ही घट आ। जिहड़ी 126 वाली जिहड़ा लै के गए सी मसला, जिहड़ा सेंटर सरकार को भगवंत मान भी मिल के आया, पर वह तो हल कर सकती केंद्र सरकार। मेरी गल सुनो, जिहड़ा TR-126 आ जी वो पंजाब सरकार ने भिजवाया जी, वो यूनिवर्सिटी तो अप्रूव होना चाहिए सी। इतों के मुख्यमंत्री साहब कहते भी लोगों ने कहा जी 126 गलत भिजवाता, कहते चलो कोई नहीं 126 नहीं तो 127 ला लो, 128 ला लो, ये कोई खेडा ने, एक वरायटी आ 126, ओदा झाड़ भी घट आ, दाना भी छोटा, इहदी जिम्मेवार पंजाब सरकार आ, इन्हां ने भिजवाया। जिथे तिकर उहनां दी जिहड़ी मंशा सीगी सीएम साहब दी, मंशा इह सीगी ब्रैणा साहब अपने इस इलाके दे विच इंटरनेशनल एयरपोर्ट आ सके, कारगो टर्मिनल आ सके, पर अज मेरा ख्याल 2 साल हो गए उस चिट्ठी नूं कोई जवाब नहीं आया। सो मतलब कहण तो डेवलपमेंट दी इह कोई इहनां दी सोच ही नहीं। नहीं, पर जिहड़े बाकी एयरपोर्ट आ उह वी नहीं चजना चल रहा, उत्थे तां केंद्र सरकार कर सकदी आ। केड़ी केड़ी गल कर, केड़ी अमृतसर एयरपोर्ट आ, चंडीगढ़ एयरपोर्ट आ, इंटरनेशनल फ्लाइटां बहुत घट ने। देखो जी, चंडीगढ़ एयरपोर्ट बहुत वधिया चल रहा, चंडीगढ़ हब आ, कोई इस तरह दा स्टेशन मैनूं दस दिओ हिंदुस्तान दे विच जिथे चंडीगढ़ तो फ्लाइट ना जांदी होवे। अमृतसर तो, अमृतसर तो देखो, अमृतसर जिहड़ा हैगा साडा बहुत ही सत्कारयोग हरिमंदर साहब करके दुनिया तो सारा टूरिज्म आता। मैं भी कुछ दिन पहला दिवाली तो उत्थे अमृतसर ही सीगा, अमृतसर सारे इंटरनेशनल फ्लाइटा आउंदियां ने, मेरा ख्याल 200-250 तो ज़्यादा इंटरनेशनल एयरपोर्ट ते नैशनल एयरपोर्ट मोदी साहब ने कहा कि हिंदुस्तान च बणगे। हिंदुस्तान बहुत तरक्की कर रहा है, मैं बार बार कहना कि हिंदुस्तान तरक्की कर रहा, अज साडी 11वें नंबर तो 5वें नंबर ते आई है, 5वें तो 3जे ते आई है। अमृत काल एक मिशन मोदी साहब का हैगा कि 1947 तो लैके 2047 तक 100 साल के हिंदुस्तान की इकोनमी वर्ल्ड के नंबर 1 ते होएगी। इस वे 790 बिलियन डॉलर साढ़े को सरपलस आ, डिफेंस के असी सैल्फ सफिशेंट हो गए, अगे बाहरों मंगाते सी, अज 32 कंट्री के असी एक्सपोर्ट कर रहे हैं। सो हिंदुस्तान तो तरक्की जिनी समझो उन्नी हो रहा, 540 बिलियन डॉलर असी एक्सपोर्ट कर रहे हैं इस वे। सो 1000 टन तो ज्यादा, आपको पता 135 टन होंदा सी, वर्ल्ड बैंक वो भी चक के लै गया सी जनता गवर्नमेंट वेले सोने का, जिसे अपनी करंसी है, अज 1000 टन मोदी साहब वेले सरप्लस पिया। डिवेलपमेंट बहुत हुई है हिंदुस्तान लैवल से, पर पंजाब दे विच नहीं हो रही, पंजाब जिहड़ी सरकार उहदी मंशा नहीं है। जिनी देर सरकार सेंटर सरकार नूं नहीं लिखेगी, आपदी प्रपोजल नहीं भेजेगी, सेंटर सरकार किवें करेगी। चलो साहब, जिस तरह तुसीं बड़ा वड्डा दस्या रिपोर्ट कार्ड हुण तक बीजेपी का, पर पंजाब दे विच बीजेपी की स्थिति की है? प्रधान साहब तुहाडे प्रचार लई आ रहे ने, की स्थिति है? क्योंकि तुसीं तां बहुत जोर लगा रहे हो कि भई पंजाब च कमल का फुल खिले, कमल का फुल तरक्की करे पंजाब दे विच, कि पूरी इंटायर बीजेपी पंजाब की जिहड़ी टीम है वह इकट्ठी है? बिल्कुल इकट्ठी है जी, असीं बिल्कुल इकट्ठे हाँ, सारे इकट्ठे हाँ।
ਸਾਰੇ ਬੀਜੇਪੀ ਦੀ ਸਾਡਾ ਪਰਿਵਾਰ ਬੈਠਾ ਪਰ ਜਾਖੜ ਸਾਹਿਬ ਨਹੀਂ ਦਿਖ ਰਿਹਾ ਕਿਤੇ ਜਾਖੜ ਸਾਹਿਬ ਵੀ ਸਾਡੇ ਨਾਲ ਆ ਜੀ ਕਈ ਦੇਖੋ ਕਈ ਦਫਾ ਕਿਸੇ ਨੂੰ ਪਰਸਨਲ ਕੰਮ ਹੋ ਸਕਦਾ ਪਰ ਜਾਖੜ ਸਾਹਿਬ ਬਿਲਕੁਲ ਨਾਲ ਆ ਭਾਰਤੀ ਜਨਤਾ ਪਾਰਟੀ ਸਾਰੀ ਇਕੱਠੀ ਆ ਇਕਜੁੱਟ ਹੋ ਕੇ ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਮੈਂ ਪਹਿਲਾਂ ਕਾਂਗਰਸ ਵੀ ਰਿਹਾ ਜੇ ਕੋਈ ਡਿਸਿਪਲਿਨ ਤੇ ਸੰਗਠਨ ਦੀ ਪਾਰਟੀ ਆ ਉਹ ਦੁਨੀਆ ਦੇ ਵਿੱਚ ਸਭ ਤੋਂ ਵੱਡੀ ਪਾਰਟੀ ਹੈ। ਅੱਛਾ ਕੀ ਡਿਫਰੈਂਸ ਹੈ ਕਾਂਗਰਸ ਔਰ ਬੀਜੇਪੀ ਵਿੱਚ? ਕਾਂਗਰਸ ਔਰ ਬੀਜੇਪੀ ਵਿੱਚ ਤੁਸੀਂ ਕੀ ਅੰਤਰ? ਥੋੜਾ ਅਸਮਾਨ ਦਾ ਫਰਕ ਹੈ ਜੀ ਕਾਂਗਰਸ ਤੇ ਵੀ। ਤੁਹਾਡੇ ਸਾਰੇ ਬੀਜੇਪੀ ਵਾਲੇ ਵੀ ਵਿੱਚ ਕੁਝ ਸਾਥੀ ਬੈਠੇ ਨੇ ਇੱਥੇ, ਇਹ ਤਾਂ ਪੂਰੀ ਤਰ੍ਹਾਂ ਡਿਫੈਂਡ ਕਰਦੇ ਬੀਜੇਪੀ ਨੂੰ। ਮੈਂ ਮੇਰੀ ਗੱਲ ਸੁਣੋ, ਇਹਨਾਂ ਦਾ ਸਾਰਿਆਂ ਤੋਂ ਪੁੱਛੋ ਤੁਸੀਂ ਇਕੱਲੇ ਇਕੱਲੇ ਤੋਂ, ਬੀਜੇਪੀ ਇੱਕ ਬਹੁਤ ਡਿਸਿਪਲਿਨਡ ਔਰ ਸੰਗਠਨਤ ਤੌਰ ਤੇ ਸੰਗਠਨ ਦੇ ਵਿੱਚ ਬਹੁਤ ਜ਼ਿਆਦਾ ਹਰੇਕ ਦਿਆ। ਹੁਣ ਹਰੇਕ ਸਾਡਾ ਵਰਕਰ ਜਿਹੜਾ ਹੈਗਾ ਉਹ ਆਪਣੇ ਆਪ ਨੂੰ ਕੇਵਲ ਸਿੰਘ ਢਿੱਲੋਂ ਸਮਝ ਰਿਹਾ, ਡੋਰ ਟੂ ਡੋਰ ਕਰ ਰਹੇ ਆ। ਅੱਛਾ ਇਹ ਜਿਹੜੇ ਬੀਜੇਪੀ ਦੇ ਵਾਲੇ ਵਰਕਰ ਨੇ ਇਹਨਾਂ ਨੇ ਤੁਹਾਨੂੰ ਐਕਸੈਪਟ ਕਰ ਲਿਆ ਪੂਰੀ ਤਰ੍ਹਾਂ? ਦੇਖੋ ਇਹਨਾਂ ਤੋਂ ਹੱਥ ਖੜੇ ਕਰਾ ਕੇ ਦੱਸੋ ਜੀ ਐਕਸੈਪਟ ਕਰ ਲਿਆ ਜੀ? ਸਾਡਾ ਪਰਿਵਾਰ ਬਣ ਗਿਆ ਜੀ ਪਰਿਵਾਰ। ਆ ਗੱਲ ਜੀ ਕੀ ਕਹਿਣਾ ਚਾਹੁੰਦੇ? ਸਰਦਾਰ ਕੇਵਲ ਸਿੰਘ ਢਿੱਲੋਂ ਅੱਜ ਬਰਨਾਲੇ ਦੇ ਹਰੇਕ ਪਰਿਵਾਰ ਦੇ ਮੈਂਬਰ ਬਣ ਚੁੱਕੇ, ਤੁਸੀਂ ਕਹਿੰਦੇ ਉਹਨਾਂ ਨਾਲ। ਹਰ ਇੱਕ ਪਰਿਵਾਰ ਚਾਹੁੰਦਾ ਵੀ ਸਰਦਾਰ ਕੇਵਲ ਸਿੰਘ ਢਿੱਲੋਂ ਇੱਥੋਂ ਕਮਲ ਦਾ ਫੁੱਲ ਖਿਲਾਉਣ, ਤਾਂ ਕਿ 2027 ਦੇ ਵਿੱਚ ਅਸੀਂ ਸਰਦਾਰ ਕੇਵਲ ਸਿੰਘ ਢਿੱਲੋਂ ਨੂੰ ਮੁੱਖ ਮੰਤਰੀ ਦੇਖਣਾ ਚਾਹੁੰਦੇ। ਕੋਈ ਹੋਰ ਸਵਾਲ ਕਰਨਾ ਚਾਹੇਗਾ ਤੁਸੀਂ ਭਾਜੀ? ਕਿਉਂਕਿ ਜੇਕਰ ਇਹ ਐਮਐਲਏ ਬੰਦੇ ਨੇ ਬਰਨਾਲੇ ਦੇ ਕੀ ਇਸ਼ੂਜ਼ ਹੋਣੇ ਚਾਹੀਦੇ ਨੇ, ਕਿੱਥੇ ਦੇਖਦੇ ਹੋ ਤੁਸੀਂ ਇਸ ਸਥਿਤੀ ਨੂੰ? ਸਾਡਾ ਮੁੱਦਾ ਜਿਹੜਾ ਵਾ ਉਹ ਦੋ ਤਿੰਨ ਪੁਆਇੰਟ ਨੇ, ਮੈਨੂੰ ਇੱਕ ਮਿੰਟ ਦਾ ਟਾਈਮ ਦਿਓ। ਲੈ ਲਓ। ਇੱਕ ਅਰਥ ਵਿਵਸਥਾ, ਜਿਹੜੀ ਕਿ ਅਰਥ ਵਿਵਸਥਾ ਪੰਜਾਬ ਦੀ ਅੱਜ ਵਿਗੜੀ ਹੋਈ ਆ, ਦੂਜੀ ਕਾਨੂੰਨ ਵਿਵਸਥਾ, 2.5 ਸਾਲ 'ਚ ਜਿਹੜੀ ਸਰਕਾਰ ਰਹੀ ਆ ਇਹ ਸਿਰਫ ਪੋਸਟਰ ਦੀ ਸਰਕਾਰ ਰਹੀ ਆ, ਜਿੱਥੇ ਮਰਜ਼ੀ ਜਿਹੜੇ ਮਰਜ਼ੀ ਚੌਂਕ ਤੇ ਪੋਸਟਰ ਲੱਗ ਗਏ। ਅੱਜ ਬਰਨਾਲੇ ਵਿੱਚ ਘੱਟੋ ਘੱਟ 150-200 ਪੋਸਟਰ ਹੀ ਲੱਗੇ ਆ ਅੱਜ ਦੀ ਸਰਕਾਰ ਦੇ। ਕਾਨੂੰਨ ਵਿਵਸਥਾ ਦੇਖ ਲਓ, ਹਰ ਰੋਜ਼ ਕੱਲ੍ਹ ਇੱਕ ਇੱਥੇ 24 ਸਾਲ ਦੇ ਮੁੰਡੇ ਦਾ ਕਤਲ ਹੋਇਆ, ਕੱਲ੍ਹ ਹੋਇਆ, ਡੇਲੀ ਚੈਨੀਆਂ ਖੋਂਦੇ ਆ, ਵਪਾਰ ਠੱਪ ਹੋ ਗਿਆ, ਰੁਜ਼ਗਾਰ ਠੱਪ ਹੋ ਗਿਆ, ਅਰਥ ਵਿਵਸਥਾ ਠੱਪ ਆ, ਮੁੰਡੇ ਨਸ਼ਿਆਂ ਦੇ ਵਿੱਚ ਪਏ ਹੋਏ ਆ, ਜਿਹੜੇ ਰਹਿ ਗਏ ਉਹ ਇੱਥੋਂ ਬਾਹਰ ਜਾ ਰਹੇ ਆ। ਸਾਡੀ ਇਹੀ ਬੇਨਤੀ ਆ, ਇਹ ਸਰਕਾਰ ਨੇ 2.5 ਸਾਲ 'ਚ ਅਸੀਂ ਦੇਖ ਲਿਆ ਕਿ ਕੀ ਕੀਤਾ। ਸਭ ਤੋਂ ਵੱਡੀ ਸਾਡੀ ਵਿਵਸਥਾ ਜਿਹੜੀ ਖਰਾਬ ਹੋਈ ਆ ਉਹ ਸੀ ਕਾਨੂੰਨ ਦੀ। ਕਾਨੂੰਨ ਅੱਜ ਇੱਥੇ ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ ਹੈ ਬਰਨਾਲੇ 'ਚ। ਸਾਨੂੰ ਭਗਵੰਤ ਮਾਨ ਨੇ ਕਿਹਾ ਸੀ ਬਦਲਾਵ ਆਊਗਾ, ਚੁੰਨੀਆਂ ਨਹੀਂ ਲੱਥਣਗੀਆਂ, ਪੱਗਾਂ ਨਹੀਂ ਖਿਲਣਗੀਆਂ। ਅੱਜ ਚੁੰਨੀਆਂ ਵੀ ਲੱਥ ਰਹੀਆਂ ਨੇ, ਪੱਗਾਂ ਵੀ ਖਿਲਰਨੀਆਂ ਨੇ। ਕਾਨੂੰਨ ਵਿਵਸਥਾ ਕਿਸੇ ਦੇ ਹੱਥ 'ਚ ਹੈ ਨਹੀਂ, ਅਤੇ ਮੈਂ ਇਹੀ ਚਾਹੁੰਦਾ ਕਿ ਇਹ ਬਦਲਾਵ ਜਿਹੜਾ ਸੀਗਾ ਇਹ ਅਸੀਂ ਬਹੁਤ ਝੱਲ ਲਿਆ, ਹੁਣ ਇਹ ਬਦਲਾਵ ਅਸੀਂ ਇੰਨਾ ਝੱਲ ਨਹੀਂ ਸਕਦੇ, ਅਤੇ ਅਸੀਂ ਚਾਹੁੰਦੇ ਹਾਂ ਇੱਥੇ ਕਮਲ ਦਾ ਫੁੱਲ ਖਿਲੇ, 2027 ਦੇ ਵਿੱਚ ਬੀਜੇਪੀ ਦੀ ਸਰਕਾਰ ਆਵੇ, ਤਾਂ ਕਿ ਜਿਹੜਾ ਕੁਛ ਹੋ ਚੁੱਕਿਆ ਇਹ ਦੁਬਾਰੇ ਨਾ ਹੋਵੇ। ਨਸ਼ਾ ਸਭ ਤੋਂ ਵੱਡਾ ਸਾਡਾ ਜਿਹੜਾ ਮੁੱਦਾ ਵਾ ਭਾਈ ਸਾਹਿਬ, ਨਸ਼ੇ ਦਾ ਵਾ, ਨਸ਼ਾ ਖਤਮ ਹੋਣਾ ਚਾਹੀਦਾ। ਜੇਕਰ ਇਹ ਜੇ ਭਾਵੇਂ ਇਹ ਬੀਜੇਪੀ ਨੂੰ ਸਪੋਰਟ ਕਰਦੇ ਨੇ, ਭਾਵੇਂ ਤੁਹਾਡੇ ਸਪੋਰਟਰ ਨੇ, ਪਰ ਜੇ ਤੁਸੀਂ ਜਿੱਤਦੇ ਹੋ ਇਹਨਾਂ ਨੂੰ ਤੁਹਾਡੇ ਤੋਂ ਫਿਰ ਉਮੀਦਾਂ ਬਹੁਤ ਰਹਿਣਗੀਆਂ ਜਿਹੜੇ ਇਹ ਮੁੱਦੇ ਗਿਣਾ ਰਹੇ ਨੇ। ਤੁਹਾਡੇ ਤੇ ਪ੍ਰੈਸ਼ਰ ਹੈ ਕਿ ਬਈ ਮੈਂ ਪਾਰਟੀ ਦੂਜੀ ਪਾਰਟੀ ਤੋਂ ਆਇਆ? ਅਸੀਂ ਇੱਕ ਪਰਿਵਾਰ ਦੇ ਤੌਰ ਤੇ ਕੰਮ ਕਰਦੇ ਹਾਂ, ਕੋਈ ਪ੍ਰੈਸ਼ਰ ਨਹੀਂ। ਸਾਡਾ ਮੁੱਦਾ ਸਾਰਿਆਂ ਦਾ, ਇੱਥੋਂ ਦੇ ਲੋਕਾਂ ਦਾ ਔਰ ਕੇਵਲ ਸਿੰਘ ਢਿੱਲੋਂ ਦਾ ਇੱਕੋ ਇੱਕ ਮੁੱਦਾ, ਮੁੱਦਾ ਵਿਕਾਸ ਦਾ। ਇੰਟਰਨਲ ਬਰਨਾਲਾ ਦੀ ਪੋਲਿਟਿਕਸ ਤੇ ਮੈਂ ਗੱਲ ਕਰਨਾ ਚਾਹਾਂਗਾ, ਕਿਉਂਕਿ ਕਾਂਗਰਸੀ ਦੂਜੇ ਪਾਸੇ ਤੁਸੀਂ ਜਿਹੜੀ ਕਾਂਗਰਸ ਛੱਡ ਗਏ ਉਧਰੋਂ ਵੀ ਢਿੱਲੋਂ ਸਾਹਿਬ ਹੀ ਨੇ, ਕਿਵੇਂ ਉਹਨਾਂ ਦਾ ਮੁਕਾਬਲਾ ਦੇਖ ਰਹੇ ਹੋ? ਕਿਵੇਂ ਗੁਰਦੀਪ ਬਾਠ ਦਾ ਮੁਕਾਬਲਾ ਦੇਖ ਰਹੇ ਹੋ? ਕਿਵੇਂ ਗੋਬਿੰਦ ਸਿੰਘ ਸੰਧੂ ਨੇ, ਕਿਵੇਂ ਹਰਿੰਦਰ ਸਿੰਘ ਧਾਲੀਵਾਲ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ? ਕਿਉਂਕਿ ਸਟ੍ਰੈਟਜੀ ਤਾਂ ਬਣਾਉਣੀ ਪੈਂਦੀ ਉਮੀਦਵਾਰ ਨੂੰ, ਭਾਵੇਂ ਬੇਸ਼ੱਕ ਤੁਸੀਂ ਪਾਰਟੀ ਦਾ ਏਜੰਡਾ ਲੈ ਕੇ ਜਾ ਰਹੇ ਹੋ, ਪਰ ਤੁਹਾਡੀ ਇੱਕ ਸਟ੍ਰੈਟਜੀ ਤੇ ਬਣਦੀ ਹੋਊਗੀ ਬਈ ਕਿਹੜਾ ਮੈਨੂੰ ਸਭ ਤੋਂ ਵੱਧ ਟਫ ਲੱਗ ਰਿਹਾ? ਦੇਖੋ ਹਿਮਾਂਸ਼ੂ ਜੀ, ਮੈਂ ਤੁਹਾਨੂੰ ਸੱਚਾਈ ਦੱਸਦਾ, ਅਸੀਂ ਕਿਸੇ ਵੱਲ ਦੇਖਦੇ ਹੀ ਨਹੀਂ, ਸਾਨੂੰ ਦੇਖਣ ਦੀ ਲੋੜ ਹੀ ਨਹੀਂ, ਸਾਨੂੰ ਸਪੋਰਟ ਹੀ ਇੰਨੀ ਆ, ਸਾਡੇ ਲੋਕਾਂ 'ਚ ਇੰਨੀ ਸ਼ਕਤੀ ਆ, ਇਹ ਸਾਨੂੰ ਤਾਂ ਅਸੀਂ ਤਾਂ ਆਪਣੇ ਆਪ 'ਚ ਹੀ ਕਮਲ ਖਿਲਾਉਣਾ। ਲੋਕ ਕਹਿੰਦੇ 5 ਕਾਰਨਰ ਕੰਟੈਸਟ ਆ, ਤੁਸੀਂ ਕਹਿ ਰਹੇ ਹੋ 1-sided ਹੋ ਜਾਏਗਾ? 100% 100% 1-sided ਹੀ ਆ। ਆਪਾਂ 23 ਨੂੰ ਗੱਲ ਕਰਾਂਗੇ ਹਿਮਾਂਸ਼ੂ ਜੀ, ਇੱਥੇ ਕਮਲ ਦਾ ਫੁੱਲ ਬਰਨਾਲੇ ਤੋਂ ਖਿਲੇ। ਨਿਰਮਲ ਸਾਡੇ ਪੱਤਰਕਾਰ ਨੇ ਬਰਨਾਲਾ ਤੋਂ ਤੁਹਾਡੇ ਤੋਂ ਸਵਾਲ ਕਰਨਾ ਚਾਹੁੰਦੇ ਨੇ। ਸਰ, ਲੋਕਾਂ ਦੀ ਬਹੁਤ ਟਾਈਮ ਤੋਂ ਮੰਗ ਵੀ ਸੀ, ਅੰਡਰਵਿਜ ਹੋਇਆ, ਚਾਹੇ ਆਪਾਂ ਨੈਸ਼ਨਲ ਮਲਟੀ ਹਸਪੀਟਲ ਵਾਲੇ, ਤੁਹਾਡੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਗਈ ਲਿਆਉਂਦੇ, ਪ੍ਰੋਜੈਕਟ ਲਿਆਉਂਦੇ, ਇਹਦੇ ਬਾਰੇ ਕਿਵੇਂ ਦੇਖਦੇ ਤੁਸੀਂ? ਦੇਖੋ ਗੱਲ ਹੈ ਨਿਰਮਲ, ਕਿ ਤੂੰ ਇੱਥੇ ਲੋਕਲ ਰਹਿਣ ਵਾਲਾ, ਤੈਨੂੰ ਸਾਰੀ ਗੱਲ ਦਾ ਪਤਾ ਕਿ ਆਪਾਂ ਐਡੇ ਐਡੇ ਪ੍ਰੋਜੈਕਟ ਲਿਆਂਦੇ, ਜਿਹੜਾ ਅੰਡਰ ਬ੍ਰਿਜ ਤੋਂ ਕੰਸਟਰਕਸ਼ਨ ਕਰਾਤਾ ਕਿ ਆਪਣੀ ਸਰਕਾਰ ਵੇਲੇ ਹੋ ਗਿਆ, ਧਨੌਲਾ ਰੋਡ ਆਪਾਂ ਪੱਕੀ ਕਰਾਤੀ, ਰਾਏਕੋਟ ਆਪਾਂ ਕਰਤੀ, ਤਪਾ ਆਪਾਂ ਕਰਤੀ, ਪਦੌੜ ਆਪਾਂ ਕਰਤੀ, ਆਹ ਜਿਹੜਾ ਸੁਪਰ ਸਪੈਸ਼ਲਿਟੀ ਹਸਪਤਾਲ ਦੀ ਗੱਲ ਕਰਦੇ ਹੋ, ਇਹ ਨੀਂਹ ਪੱਥਰ ਰੱਖਿਆ ਗਿਆ, ਇਹਦੇ ਡਰਾਇੰਗਾਂ ਬਣਦੀਆਂ ਸੀ ਉਦੋਂ ਸਰਕਾਰ ਬਦਲਤੀ, ਇਹਨਾਂ ਨੂੰ ਇਹ ਮਲਟੀ ਸੁਪਰ ਸਪੈਸ਼ਲਿਟੀ ਇਹਨਾਂ ਨੇ ਬਣਾਇਆ ਹੀ ਨਹੀਂ, 2.5 ਸਾਲ ਹੋ ਗਏ ਉੱਥੇ ਡੰਪ, ਉੱਥੇ ਕੂੜਾ ਸੁੱਟਣ ਲੱਗ ਗਏ ਲੋਕ, ਦੁੱਖ ਆਉਂਦਾ ਸਾਨੂੰ। ਮੈਂ ਝੋਲੀ ਅੱਡ ਕੇ ਕਿਹਾ ਕਿ ਭੁੱਲ ਜਾਓ ਇਹ ਸਿਆਸਤ, ਭੁੱਲ ਜਾਓ ਨੀਂਹ ਪੱਥਰਾਂ ਦੀ ਸਿਆਸਤ, ਬਰਨਾਲੇ ਦੇ ਲੋਕਾਂ ਲਈ ਧੋਖਾ ਨਾ ਕਰੋ। ਸਾਹਿਬ ਕਿਵੇਂ ਦੇਖੋ, ਨਾ ਤਾਂ ਮਲਟੀ ਹਸਪਤਾਲ ਬਣਿਆ ਉੱਥੇ, ਨਾ ਹੀ ਖੇਡ ਗਰਾਊਂਡ ਬਣਿਆ, ਇਹਨੂੰ ਕਿਵੇਂ ਦੇਖਦੇ ਹੋ? ਦੇਖੋ ਉਹ ਜਿੱਥੇ ਮਲਟੀ ਸਪੈਸ਼ਲਿਟੀ ਦੀ ਗੱਲ ਆ, ਤੁਸੀਂ ਆਪੇ ਕਹਿਤਾ ਇਹਨਾਂ ਨੇ ਕਿਹਾ ਜੀ ਇੱਥੇ ਸੁਪਰ ਸਪੈਸ਼ਲਿਟੀ ਹਸਪਤਾਲ ਲਈ ਅਸੀਂ ਇੱਥੇ ਖੇਡ ਦਾ ਮੈਦਾਨ ਬਣਾਵਾਂਗੇ, ਅਸੀਂ ਖੇਡ
पर मैं थोड़ा दसना चाहना कि बाद कह लगे जी 6 एकड़ जमीन आ स्टेडियम 7 एकड़ चाहिए। ये सारा निर्मल जी बहानेबाजी आ। जो करन दी नीत ना होवे ते करना आउंदा ना होवे वह कहिंदा नाचण ना जाने आंगन टेढ़ा, ये वो गल्लां करदे आ, इन्हां नूं आउंदा ही नहीं। अकाली दल मैदान च नहीं आ, वो वोट किधर जा रही है? अकाली दल दी वोट किधर जा रही? की लगता तुहानूं आएगी जां किसे होर पासे जाएगी? देखो अकाली दल साडा पहला पार्टनर रह चुकिया जी, बरनाले दे लोग बड़े सूझवान आ और मैं हमेशा कहना हुंदा कि बरनाले दे लोग जिवें साडे स्वर्गीय चीफ मिनिस्टर सरदार प्रकाश सिंह जी बादल एक संगत दर्शन करते होंदे सी, अज भी मैं चीज कहना भी खेतरी पार्टी होनी चाहिए, मैं उहदे हक च आ। सो बरनाले दे लोग जिहड़े आ ਉਹ ਵੀ ਸਾਨੂੰ ਸਪੋਰਟ ਕਰਨਗੇ ਕਿ ਉਹਨਾਂ ਨੇ ਦੇਖਿਆ ਹੋਇਆ ਕਿ ਕੇਵਲ ਸਿੰਘ ਢਿੱਲੋਂ ਜਿਹੜਾ ਵਿਕਾਸ ਨੂੰ ਦਿੰਦਾ ਜਿਵੇਂ ਪ੍ਰਕਾਸ਼ ਸਿੰਘ ਬਾਦਲ ਕਰਦੇ ਸੀ। ਅਸੀਂ ਕੀ ਸੰਭਾਵਨਾ ਹੈ ਅਕਾਲੀ ਦਲ ਬੀਜੇਪੀ ਗੱਠ ਜੋੜ ਦੀਆਂ ਗਾਂ ਆਉਣ ਵਾਲੇ ਸਮੇਂ ਦੇ ਵਿੱਚ? ਕੋਈ ਦੇਖੋ ਫਿਊਚਰ 'ਚ ਕੀ ਹੋਣਾ ਇਹ ਸਾਡੇ ਕੇਂਦਰ ਸਰਕਾਰ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਆ। ਮੈਂ ਬਰਨਾਲੇ ਦੀ ਗੱਲ ਕਰਦਾ ਕਿ ਬਰਨਾਲੇ ਦੇ ਵਿੱਚ ਭਾਈਚਾਰਕ ਤੌਰ 'ਤੇ ਜੋ ਮਰਜ਼ੀ ਰੌਲਾ ਪਾ ਲੈਣ, ਅਕਾਲੀ ਦਲ ਦੀ ਵੋਟ ਆ ਰਹੀ ਤੁਹਾਨੂੰ? ਬਿਲਕੁਲ ਆਏਗੀ ਜੀ, ਲੋਕੀ ਨਾਲ ਸਭ ਪਿਆਰ ਕਰਦੇ ਆ ਸਾਡੇ ਭਾਈਚਾਰਕ ਤੌਰ ਤੇ। ਮੈਂ ਤੁਹਾਨੂੰ ਗੱਲ ਕਹਿਣੀ ਚਾਹੁੰਦਾ ਕਿ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਹਿਮਾਂਸ਼ੂ ਜੀ ਪੁੱਛਦੇ ਸੀਗੇ ਕਿ ਕਾਂਗਰਸ ਦਾ ਕੀ ਹੋਏਗਾ, ਕਾਂਗਰਸ ਤੇ ਆਮ ਆਦਮੀ ਪਾਰਟੀ ਇੱਕੋ ਹੀ ਨੇ, ਵਿਰੋਧੀ ਧਿਰ ਤਾਂ ਹੈ ਹੀ ਨਹੀਂ ਪੰਜਾਬ 'ਚ, ਇਹ ਰਲ ਕੇ ਖੇਡਾਂ ਖੇਡਦੇ ਆ। ਤੁਸੀਂ ਬਰਿਆਨ ਜੀ ਮੈਨੂੰ ਬੋਲਣ ਤਾਂ ਦਿਓ, ਤੁਸੀਂ ਤਾਂ ਇੱਕ ਪਾਸੇ ਹੀ ਗੱਲ ਖਿੱਚੀ ਜਾਂਦੇ ਹੋ, ਮੈਨੂੰ ਗੱਲ ਦੱਸੋ ਕਿ ਮੈਂ ਤਾਂ ਤੁਹਾਡੇ ਸਾਹਮਣੇ ਆ, ਤੁਸੀਂ ਉਹਨਾਂ ਦਾ ਜਵਾਬ, ਤੁਸੀਂ ਉਹਨਾਂ ਦੇ ਇੱਕ ਗਵਾਹੀ ਕਰਕੇ ਕਿਉਂ ਕਰਦੇ ਹੋ? ਤੁਸੀਂ ਦੱਸੋ ਕਿ ਹਿੰਦੁਸਤਾਨ ਦੇ ਵਿੱਚ ਕਾਂਗਰਸ ਅਤੇ ਆਮ ਆਦਮੀ ਪਾਰਟੀ ਇਕੱਠੇ ਇਲੈਕਸ਼ਨ ਲੜਦੇ ਕਿ ਨਹੀਂ ਲੜਦੇ? ਤੁਸੀਂ ਜਵਾਬ ਦਿਓ ਮੈਨੂੰ। ਜੀ ਲੜਦੇ, ਲੜਦੇ ਨੇ ਨਾ, ਫਿਰ ਇੱਥੇ ਆ ਕੇ ਕੀ ਕਰਨਗੇ? ਅਸੀਂ ਤਾਂ ਕਹਿੰਦੇ ਆ ਕਿ ਇੱਕੋ ਹੀ ਨੇ, ਜੇ ਕਾਂਗਰਸ ਨੂੰ ਵੋਟ ਦਿੱਤੀ ਉਹ ਵੀ ਬੀਜੇਪੀ, ਇਹਨਾਂ ਦੀ ਵੋਟ ਜਿਹੜੀ ਆ ਆਮ ਆਦਮੀ ਪਾਰਟੀ। ਪਰ ਉਹਨਾਂ ਦਾ ਗੱਠਜੋੜ ਜਿਹੜਾ ਆ ਲੋਕ ਸਭਾ ਨੂੰ ਲੈ ਕੇ ਸੀਗਾ, ਇੰਡੀਆ ਗੱਠਜੋੜ ਦੇ ਉਹ ਪਾਰਟਨਰ ਨੇ, ਪੰਜਾਬ ਦੇ ਵਿੱਚ ਉਹਨਾਂ ਨੇ ਇਕੱਠੇ ਇਲੈਕਸ਼ਨ ਨਹੀਂ ਲੜਿਆ, ਹਰਿਆਣੇ ਦੇ ਵਿੱਚ ਇੱਕ ਦੂਜੇ ਦੇ ਖਿਲਾਫ ਸੀਗੇ। ਜਿਹੜੇ ਜਿੱਥੇ ਜਿਹੜੇ ਬਾਕੀ ਸਟੇਟਾਂ 'ਚ ਆ, ਹੁਣ ਮੈਨੂੰ ਮਹਾਰਾਸ਼ਟਰ 'ਚ ਲਾ ਲਓ ਕੀ ਹੋ ਰਿਹਾ, ਬਾਕੀ ਸਟੇਟਾਂ ਦੇ ਵਿੱਚ ਵੀ ਜਦੋਂ MLA ਦੀਆਂ ਵੀ ਹੁੰਦੀਆਂ, ਅਸੈਂਬਲੀ ਦੀਆਂ ਚੋਣਾਂ ਵੀ ਹੁੰਦੀਆਂ, ਇਹਨਾਂ ਦਾ ਗੱਠਜੋੜ ਜਿਹੜਾ ਹੈਗਾ ਇੰਡੀਆ ਲੈਵਲ ਦੇ ਉੱਪਰ ਕਾਂਗਰਸ ਦਾ, ਖੜਗੇ ਸਾਹਿਬ ਦਾ, ਰਾਹੁਲ ਗਾਂਧੀ ਜੀ ਦਾ, ਕੇਜਰੀਵਾਲ ਦਾ ਗੱਠਜੋੜ ਸਾਰੀ ਦੁਨੀਆ ਨੂੰ ਹਰਿਆਣਾ ਸਾਹਿਬ ਪਤਾ। ਮੈਨੂੰ ਨਹੀਂ ਪਤਾ ਵੀ ਤੁਹਾਨੂੰ ਕਿਉਂ ਇਹ ਵਹਿਮ ਆ। ਜਿੰਨਾ ਮੈਨੂੰ ਯਾਦ ਆ ਕਿ ਤੁਸੀਂ ਵਿਦੇਸ਼ ਤੋਂ ਫਿਰ ਇੱਥੇ ਆਏ ਅਤੇ ਪੈਪਸੀ ਲੈ ਕੇ ਆਏ, ਉਹ ਕਿੱਸਾ ਮੈਂ ਜਾਣਨਾ ਚਾਹਾਂਗਾ। ਜਿਹੜੇ ਯੰਗ ਅੱਜ ਯੂਥ ਜਿਹੜੀ ਬਾਹਰ ਜਾ ਰਹੀ ਹੈ, ਤੁਸੀਂ ਤਾਂ ਬਹੁਤ ਸਾਲ ਪਹਿਲਾਂ ਇੱਥੇ ਆ ਕੇ ਬਿਜ਼ਨਸ ਸ਼ੁਰੂ ਕੀਤਾ, ਥੋੜ੍ਹਾ ਜਿਹਾ ਉਹਨਾਂ ਨੂੰ ਮੋਟੀਵੇਟ ਕਰੋ ਕਿ ਕਿਸ ਤਰ੍ਹਾਂ ਤੁਸੀਂ ਤਰੱਕੀ ਕੀਤੀ। ਪੈਪਸੀ ਕੋਲਾ ਵੀ ਮੈਂ ਨਾ ਜੀ ਪੰਜਾਬ ਦੇ ਹਾਲਾਤ ਜਿਹੜੇ ਆ ਉਸ ਵੇਲੇ ਜਿਵੇਂ ਹੁਣ ਦੇ ਹਾਲਾਤ ਆ, ਉਸ ਵੇਲੇ ਸੀਗਾ ਕਿ ਕਿਸਾਨਾਂ ਦੀ ਮਦਦ ਕਰਨ ਲਈ ਆ ਚੰਨੋ ਪਲਾਂਟ ਲੱਗਿਆ। 1.5 ਲੱਖ ਹੈਕਟੇਅਰ ਦੇ ਵਿੱਚ ਜਿੰਨਾ ਆਲੂ ਪੈਦਾ ਹੁੰਦਾ, ਸਾਰੇ ਚਿਪਸ ਜਿਹੜੇ ਚੰਨੋ ਫੈਕਟਰੀ 'ਚ ਹੁੰਦੇ ਆ। ਪੈਪਸੀ ਕੋਲਾ ਇੱਕ ਫਰੂਟ ਕੰਪਨੀ ਆ, ਇੱਥੇ ਟਮੈਟੋ ਪੇਸਟ ਦੀ, ਚਿਪਸ ਦੀ, ਇਹਦੇ 'ਚ ਅਸੀਂ ਫੈਕਟਰੀ ਲਾਈ ਆ ਜਿਹੜਾ ਇੱਥੇ ਪ੍ਰੋਸੈਸ ਹੁੰਦਾ। ਸੋ ਐਗਰੋ ਬੇਸਡ ਜਿਹੜੀ ਆ ਪੈਪਸੀਕੋ ਅਸੀਂ ਤਾਂ ਹੀ ਲੈ ਕੇ ਆਏ ਸੀ ਕਿ ਐਗਰੀਕਲਚਰ ਨੂੰ ਹੈਲਪ ਕਰਨ ਦੇ ਲਈ। ਸੋ ਅੱਜ ਵੀ ਮੈਂ ਕਹਿੰਦਾ ਕਿ ਜਿਵੇਂ ਆਪਾਂ ਪੰਜਾਬ ਦੇ ਵਿੱਚ ਗੱਲ ਕਰਦੇ ਆ, ਪੰਜਾਬ ਦੇ ਵਿੱਚ ਬਹੁਤ ਸਕੋਪ ਆ ਜੀ। ਜਿਵੇਂ ਆਪਾਂ ਕਣਕ ਦੀ ਗੱਲ ਕਰਦੇ ਆ, ਜੇ ਆਪਾਂ ਸੀਰੀਅਲ ਬਣਾਈਏ ਤਾਂ ਇਹਦੀ ਜਿਹੜੀ ਇਨਕਮ ਆ, ਜਿਹੜੀ 1 ਕਿਲੋ ਜੇ ਇੱਕ ਡੱਬੇ 'ਚੋਂ, ਉਹ 300 ਰੁਪਏ ਵਿਕਦਾ। ਜੇ ਤੁਸੀਂ ਉਹੀ ਕਿਲੋ ਵੇਚੋਗੇ ਤਾਂ 30 ਰੁਪਏ, 40 ਰੁਪਏ, 100 ਰੁਪਏ ਵਿਕੇਗਾ। ਜਿਹੜੀ ਐਂਡ ਪ੍ਰੋਡਕਟ ਆ ਉਹਨੂੰ ਇਨਕਰੀਜ਼ ਕਰਕੇ ਵਧੀਆ ਬਣਾਉਣਾ, ਇਹ ਪੰਜਾਬ ਦੇ ਵਿੱਚ ਐਗਰੋ ਬੇਸਡ ਇੰਡਸਟਰੀ ਲਿਆਉਣ ਦੀ ਬੜੀ ਜ਼ਰੂਰਤ ਆ। ਤੁਸੀਂ, ਤੁਹਾਡੇ ਜ਼ਿਹਨ 'ਚ ਹੈਗਾ ਤੁਸੀਂ ਪਰਸਨਲ ਬਿਜ਼ਨਸ ਤੌਰ 'ਤੇ ਵੀ ਕੋਈ ਵੱਡਾ ਪ੍ਰੋਜੈਕਟ ਬਰਨਾਲੇ ਇੱਥੇ ਲੈ ਕੇ ਆਉਂਗੇ ਹੋਰ ਕੋਈ? ਮੈਂ ਤਾਂ ਜੀ ਪੈਨ ਪੰਜਾਬ ਦੀ ਗੱਲ ਕਰ ਰਿਹਾ ਕਿ ਪੰਜਾਬ ਦੇ ਵਿੱਚ, ਪੰਜਾਬ ਦੇ ਲੋਕ ਇਹ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਵਧੀਆ ਸਰਕਾਰ ਆਵੇ, ਇੱਕ ਬਹੁਤ ਵਧੀਆ ਵਿਜ਼ਨਰੀ ਲੀਡਰ ਹੋਵੇ ਜਿਹੜਾ ਪੰਜਾਬ ਦੀ ਸੋਚ ਨੂੰ ਬਦਲ ਸਕੇ ਪੰਜਾਬ ਦੇ ਵਿੱਚ। ਕਿ ਬਹੁਤ, ਮੈਂ ਤੁਹਾਨੂੰ ਗੱਲ ਕਹਿਣੀ ਚਾਹੁੰਦਾ ਮਾਸ਼ੂ ਜੀ, ਪੰਜਾਬੀ ਲੋਕ ਸਾਰੀ ਦੁਨੀਆ 'ਚ, ਸਾਰੀ ਦੁਨੀਆ ਦੇ ਵਿੱਚ ਕਾਮਯਾਬ ਨੇ, ਮਿਹਨਤੀ ਨੇ, ਗੋਡ ਫੀਰਿੰਗ ਹੈ, ਪਰਮਾਤਮਾ 'ਚ ਵਿਸ਼ਵਾਸ ਕਰਦੇ ਆ, ਬੜਾ ਕੰਮ ਕਰਦੇ ਆ। ਪੰਜਾਬ ਤਰੱਕੀ 'ਤੇ ਆਏਗਾ, ਪੰਜਾਬ ਨੂੰ ਚੰਗੀ ਸਰਕਾਰ ਅਤੇ ਇੱਕ ਵਧੀਆ ਲੀਡਰ ਦੀ ਜ਼ਰੂਰਤ। ਵਿਜ਼ਨਰੀ ਲੀਡਰ ਤੋਂ ਮੈਨੂੰ ਯਾਦ ਆਇਆ ਕੈਪਟਨ ਅਮਰਿੰਦਰ ਸਿੰਘ ਨਾਲ ਤੁਹਾਡਾ ਖਾਸ ਰਿਸ਼ਤਾ ਸੀਗਾ, ਉਹ ਆਉਣਗੇ ਤੁਹਾਡੇ ਪ੍ਰਚਾਰ ਦੇ ਲਈ? ਹੁਣ ਦੇਖੋ, ਹੁਣ ਤਾਂ ਨਿਕਲਣਾ ਸ਼ੁਰੂ ਹੋਏ ਨੇ ਮੈਦਾਨ ਦੇ ਵਿੱਚ। ਕੈਪਟਨ ਸਾਹਿਬ ਦੇਖੋ ਮੰਡੀਆਂ ਦਾ ਅਸੀਂ ਖੰਨੇ ਜਾ ਕੇ ਆਏ। ਸੋ ਮੈਂ ਕਹਿੰਦਾ ਵੀ ਅਸੀਂ ਜਿਹੜੇ ਆ, ਅਸੀਂ ਲੋਕਾਂ ਦੇ ਨਾਲ ਜੁੜੇ ਹੋਏ ਹਾਂ, ਅਸੀਂ ਲੋਕਾਂ ਦੀ ਪਲਸ ਸਮਝਦੇ ਹਾਂ। ਪੰਜਾਬ ਦੇ ਵਿੱਚ ਇਸ ਵੇਲੇ ਇੱਕ ਬਹੁਤ ਚੰਗੀ ਸਰਕਾਰ ਦੀ, ਮੈਂ ਦੁਬਾਰਾ ਰਿਪੀਟ ਕਰ ਰਿਹਾ, ਲੋਕਾਂ ਦੀ ਭਾਵਨਾਵਾਂ ਇਹ ਕਿ ਬਹੁਤ ਚੰਗੀ ਸਰਕਾਰ, ਚੰਗੀ ਸੋਚ ਵਾਲੀ ਸਰਕਾਰ ਹੋਣੀ ਚਾਹੀਦੀ ਆ, ਤਾਂ ਕਿ
पंजाब दे विच भला हो सके और पंजाब दे विच एक चंगा विजनरी लीडर जिहड़ा हैगा जिहड़ा वड्डी सोच रखदा होवे वो पंजाब नूं एक नवी दिशा दे विच ले जा सके। बिल्कुल, जनता चो कुछ लोग सवाल करना चाहते ने तुहानूं। राकेश गोयल जी बरनाले तो, मैं प्रोपर्टी बारी गल करना चाहना कि हिमांशु जी ये मुद्दा जरूर उठान, जिहड़ा पंजाब दे एनओसीआं दा सब तो वड्डा मुद्दा जिहड़ा पंजाब दा वह प्रोपर्टी के एनओसीआं दा मुद्दा, लोलीपोप पंजाब सरकार लोगों नूं देई जांदी आ, जिहड़े आम लोग इस टाइम पूरे दुखी ने, जदों कह दिंदे ने एनओसीआं खुल गईआं रिश्तियां लोग करान जांदे ने रिश्तियां बंद ने। हिमांशु जी नूं मैं बेनती करूंगा ये मुद्दा तुसीं नाल उठाओ। वो टर्म्स एंड कंडीशंस आईयां नहीं हजे कि किन्ने मरले तक दा कोई नहीं करदा जी, सब झूठियां ने, सब पंजाब सरकार झूठ बोलदी आ। ये तां ढिल्लों साहब नूं दसो तुसीं यही मुद्दा चक्कणगे हुण तुहाडे, ढिल्लों साहब नूं तां ही दस्सिआ जी ये तुसीं मुद्दा चक्कणा जी। मैं तां इहनां सारिआं नूं विश्वास आ केवल सिंह ढिल्लों जितेगा, पंजाब दी विधानसभा विच बरनाले दी आवाज़ गूंजेगी। होर सवाल ढिल्लों साहब लै लैंदे। हाँ जी भाई साहब, गल कर रहे थे भी पंजाब दे विच जिहड़ी हैगी आम आदमी ते कांग्रेस अलग लड़दी है। आ मेरे को एक फोटो पई है पिछले MP इलैक्शन की, आ तुसी कैमरामैन चाहे दिखा दो। आम आदमी एक बजे तो बाद दोनों ने बूथ इकट्ठा कर लिया, फोटो पई इन्हां दे लीडर की। जे तुहानूं नाम चाहिए आ लक्की कंडा इन्हां दा यूथ दा मुंडा है, ठीक है जी, आ काला 16 एकड़ दे विच होया, आ देख सकदे हो तुसी, ठीक है, लॉयल्टी लड़ ली। दूसरी मैं गल करदा, हाँ जी मैं एक होर तुहानूं दस रहा भी, जिवें ढिल्लों साहब ने तुहानूं पहलां दस्सिया भी असीं ओवर ब्रिज बनाया, अंडर ब्रिज बनाया, अपना जिला बनाया, उही हुण आम आदमी सरकार रही है, हैगी है। साडे मीतहेर जी इत्थे 2.5 साल मंत्री रह ले, उन्हां नूं एक चीज पुछो भी तुसीं 2.5 सालां दे विच इत्थे की लिआए हो। ਪਹਿਲਾਂ ਲੀਡਰ ਨੀਂਹ ਪੱਥਰ ਧਰਦੇ ਸੀ ਵੱਡੇ ਪ੍ਰੋਜੈਕਟਾਂ ਦੇ, ਉਹਨਾਂ ਨੂੰ ਲੀਡਰ ਕਹਿੰਦੇ ਸੀ। ਇੱਥੇ ਨੀਂਹ ਪੱਥਰ ਉਹ ਜਾਂ ਆਪਣਾ ਜਾਂਦੇ ਕਿੱਥੇ ਨੇ ਉਦਘਾਟਨ ਤੇ, ਕਿਤੇ ਗਲੀਆਂ ਬਣ ਰਹੀਆਂ, ਕਿਤੇ ਨਾਲੀਆਂ ਬਣ ਰਹੀਆਂ, ਜੇ ਸੀਵਰੇਜ ਦਾ ਢੱਕਣ ਵੀ ਲੱਗਦਾ ਉੱਥੇ ਵੀ ਉਦਘਾਟਨ ਤੇ ਜਾਂਦੇ ਨੇ। ਆਹ ਤਾਂ ਇਹਨਾਂ ਦੇ ਹਾਲ ਆਮ ਆਦਮੀ ਦੇ। ਇਹ ਸਵਾਲ ਉਹਨਾਂ ਕੋਲ ਪੁੱਛਾਂਗਾ ਹੁਣ, ਇੱਕ ਸਵਾਲ ਮੈਂ ਤੁਹਾਨੂੰ ਪੁੱਛਣਾ ਹੈ ਕਿ ਤੁਸੀਂ ਤਾਂ ਫੋਟੋ ਦਿਖਾਤੀ ਆਮ ਆਦਮੀ ਪਾਰਟੀ ਔਰ ਕਾਂਗਰਸ ਇਕੱਠੇ ਹੋ ਗਏ ਹੁਣ, ਕਿਉਂਕਿ ਢਿੱਲੋਂ ਸਾਹਿਬ ਕਾਂਗਰਸ ਤੋਂ ਆਏ ਨੇ, ਜਿਹੜੇ ਇਹਨਾਂ ਨਾਲ ਇਹਨਾਂ ਦੇ ਸਮਰਥਕ ਪੁਰਾਣੀ ਪਾਰਟੀ ਤੋਂ ਆਏ ਹੋਣਗੇ, ਤਾਂ ਤੁਸੀਂ ਆਪਸ 'ਚ ਰਲਾ ਹੋ ਗਿਆ ਤੁਹਾਡਾ ਹੁਣ, ਤੁਸੀਂ ਸਾਰੇ ਕੰਫਰਟੇਬਲ ਹੋ ਆਪਸ 'ਚ? ਵੈਸੇ ਤਾਂ ਬੜਾ ਤੁਸੀਂ ਡਟ ਕੇ ਇਹਨਾਂ ਦਾ, ਇਹਨਾਂ ਦੀ ਗੱਲ ਦਾ ਜਵਾਬ ਵੀ ਤੁਸੀਂ ਦੇਣਾ ਚਾਹਿਆ, ਹੁਣ ਇਕੱਠੇ ਹੋ ਗਏ ਹੋ? ਮੈਂ ਜੀ 15 ਤਕਰੀਬਨ 16 ਸਾਲ ਹੋ ਗਏ ਜਦੋਂ ਮੇਰੇ ਮੁੱਛ ਉੱਭਰੀ ਵੀ ਨਹੀਂ ਸੀ, ਮੈਂ ਉਦੋਂ BJP ਜੁਆਇਨ ਕਰੀ ਸੀ 2008 ਦੇ ਵਿੱਚ। ਅੱਛਾ, ਅਨੀਡਾ ਜੀ ਸਾਰੇ ਉਰੇ ਬੈਠੇ, ਅਸੀਂ ਪਰਿਵਾਰ ਤੌਰ ਤੇ ਨਾਲ ਲੱਗੇ ਹੋਏ ਹਾਂ, ਡੋਰ ਟੂ ਡੋਰ ਅਸੀਂ ਕਰ ਰਹੇ ਹਾਂ, ਸਾਰੀ ਕੰਪੇਨ ਢਿੱਲੋਂ ਸਾਹਿਬ ਸਾਡੇ ਲੀਡਰ ਨੇ, ਸਾਨੂੰ ਇੰਨਾ ਵਧੀਆ ਲੀਡਰ ਬਰਨਾਲੇ ਦੇ ਵਿੱਚ ਮਿਲਿਆ। ਮੈਂ ਬਰਨਾਲ ਆਪਣਾ ਵਿਧਾਨ ਸਭਾ ਹਲਕਾ ਬਰਨਾਲਾ ਦੇ ਵੋਟਰਾਂ ਨੂੰ ਵੀ ਅਪੀਲ ਕਰਦਾ ਵੀ ਜੇ ਲੀਡਰ ਹੋਣਾ ਚਾਹੀਦਾ ਢਿੱਲੋਂ ਸਾਹਿਬ ਵਰਗਾ ਹੋਣਾ ਚਾਹੀਦਾ, ਕਿਉਂਕਿ ਜਿਹੜੇ ਆਪਾਂ ਕਹਿੰਦੇ ਲੋਕਾਂ ਨੂੰ ਆਪਣੇ ਨੌਜਵਾਨਾਂ ਨੂੰ ਰੋਜ਼ਗਾਰ ਮਿਲੇ ਤੇ ਨਸ਼ਿਆਂ ਤੋਂ ਦੂਰ ਹੋਣ, ਉਹ ਇਹਦੇ ਲੀਡਰ ਹੀ ਕਰ ਸਕਦੇ, ਨਾ ਕਿ ਇਹ ਬਰਸਾਤੀ ਡੱਡੂ ਮੀਤਹੇਰ ਵਰਗੇ, ਜਾਂ ਜਿਹੜਾ ਉਹਦਾ ਸੋ ਗੋਲਡ ਮਾਸੀ ਦਾ ਮੁੰਡਾ ਜਿਹੜਾ ਹੋਣਾ ਹੈ, ਉਹ ਵੀ ਨਾਲ ਦੇ ਮਹਿਲਕਲਾ ਹਲਕੇ ਤੋਂ ਆਇਆ, ਉਹ ਕੀ ਕਰੂ ਬਰਨਾਲੇ ਦੇ ਲੋਕਾਂ ਲਈ, ਤੁਸੀਂ ਆਪ ਸਮਝਦਾਰ ਹੋ। ਨਹੀਂ ਜੋ ਇਹਨਾਂ ਨੇ ਗੱਲ ਕਹੀ ਹੈ, ਇੱਕ ਮਿੰਟ ਬਰਨਾਲਾ ਸਾਹਿਬ ਇੱਕ ਮਿੰਟ ਕਹਿਣਾ ਚਾਹੁੰਦਾ, ਬਿਲਕੁਲ ਠੀਕ ਕਿਹਾ, ਅਸੀਂ ਕਰਦੇ ਜਿਹੜਾ ਪ੍ਰੋਜੈਕਟ ਲਿਆਉਂਦਾ ਸੀ ਉਹਦੇ ਨੀਂਹ ਪੱਥਰ ਰੱਖਦੇ ਸੀ, ਅਸੀਂ ਸੜਕਾਂ ਬਣਾਈਆਂ, ਤੁਹਾਨੂੰ ਪਤਾ ਵੀ 2.5 ਸਾਲ ਬਾਅਦ ਜਾਂ 2 ਸਾਲ ਬਾਅਦ ਪ੍ਰਧਾਨ ਮੰਤਰੀ ਸੜਕ ਦੇ ਉੱਪਰ ਲੁੱਕ ਪੈਣੀ ਹੁੰਦੀ ਹੈ। ਮੈਨੂੰ ਹੈਰਾਨਗੀ ਹੁੰਦੀ ਹੈ ਕਿ ਜਿੱਥੇ ਲੁੱਕ ਪਾਉਂਦੇ ਆ ਸੜਕ ਬਣੀ ਤੇ ਉੱਥੇ ਵੀ ਨੀਂਹ ਪੱਥਰ ਰੱਖਦੇ ਆ, ਜਿੱਥੇ ਤੱਕ ਲੁੱਕ ਪੈਂਦੀ ਆ ਉੱਥੇ ਨੀਂਹ ਪੱਥਰ ਫੇਰ ਰੱਖ ਦਿੰਦੇ ਆ। ਇਹ ਨੀਂਹ ਪੱਥਰਾਂ ਵਾਲੀ ਸਰਕਾਰ ਆ, ਇਹ ਕੋਈ ਡਿਵੈਲਪਮੈਂਟ ਵਾਲੀ ਸਰਕਾਰ ਨਹੀਂ ਹੈ। ਆਖਰੀ ਸਵਾਲ ਲੈ ਲੈਂਦੇ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰਾ ਕੈਨੇਡਾ ਨੂੰ ਪ੍ਰਵਾਸ ਹੋਇਆ ਔਰ ਇਸ ਸਮੇਂ ਕੈਨੇਡਾ ਤੇ ਭਾਰਤ ਦੇ ਰਿਸ਼ਤੇ ਜਿਹੜੇ ਆ ਬੜੇ ਖਰਾਬ ਸਿਚੁਏਸ਼ਨ 'ਚ ਪਹੁੰਚ ਗਏ ਆ ਔਰ ਪੰਜਾਬੀ ਜਿਹੜੇ ਆ ਸਫ਼ਰ ਕਰ ਰਹੇ ਆ ਉੱਥੋਂ ਵੀਜ਼ੇ ਨਹੀਂ ਮਿਲ ਰਹੇ, ਇਹਨੂੰ ਕਿੱਦਾਂ ਦੇਖਦੇ ਆ? ਇਸ ਕਿਉਂਕਿ ਸਭ ਤੋਂ ਜ਼ਿਆਦਾ ਸਫ਼ਰ ਪੰਜਾਬ ਕਰ ਰਿਹਾ, ਇਸ ਇਲਾਕੇ 'ਚੋਂ ਵੀ ਬਹੁਤ ਸਾਰੇ ਲੋਕ ਕੈਨੇਡਾ ਦੇ ਵਿੱਚ ਅਮੈਰੀਕਾ ਦੇ ਵਿੱਚ ਹੋਣਗੇ, ਦੋਨਾਂ ਕੰਟਰੀਆਂ ਨਾਲ ਰਿਲੇਸ਼ਨ ਜਿਹੜੇ ਆ ਭਾਰਤ ਦੇ ਖਰਾਬ। ਸਪਲੀਮੈਂਟਰੀ ਕੁਐਸਚਨ ਨਾਲ, ਕਿ ਜਿਸ ਤਰ੍ਹਾਂ ਅਮਿਤ ਸ਼ਾਹ ਨੂੰ ਲੈ ਕੇ ਵੀ ਕੈਨੇਡਾ ਦੀ ਗਵਰਨਮੈਂਟ ਨੇ ਸੰਗੀਨ ਆਰੋਪ ਲਗਾ ਦਿੱਤੇ, ਤਾਂ ਇਸ ਸਾਰੀ ਸਥਿਤੀ ਨੂੰ ਤੁਸੀਂ ਦੋਵੇਂ ਸਵਾਲਾਂ ਦਾ ਮੈਂ ਚਾਹਾਂਗਾ ਵੀ ਦੇਖੋ। ਇਹ ਜਿਹੜੀ ਆ ਨਾ ਜੀ, ਇਹ ਕੰਟਰੀ ਟੂ ਕੰਟਰੀ ਜਵਾਬ ਆ। ਸਾਡੇ ਐਕਸਟਰਨਲ ਅਫੇਅਰ ਮਿਨਿਸਟਰ ਸਾਹਿਬ ਨੇ ਜਵਾਬ ਬਹੁਤ ਇਹਦਾ ਦਿੱਤਾ। ਕੈਨੇਡਾ ਦੇ ਬਾਰੇ ਮੈਂ ਦੱਸਣਾ ਚਾਹੁੰਦਾ ਕਿ 1902 ਦੇ ਵਿੱਚ ਮਾਈ ਗ੍ਰੇਟ ਗ੍ਰੈਂਡਫਾਦਰ ਮਾਈਗ੍ਰੇਟਡ ਟੂ ਕੈਨੇਡਾ 1902 'ਚ, ਹਾਂ 122 ਸਾਲ ਪਹਿਲਾਂ। ਸੋ ਕੈਨੇਡਾ ਨਾਲ ਆਪਣਾ ਰਿਸ਼ਤਾ ਜਿਹੜਾ ਹੈਗਾ ਉਹ ਬਿਲਕੁਲ ਠੀਕ ਆ, ਪਰ ਕੋਈ ਆਦਮੀ ਕੋਈ ਜਿਹੜਾ ਨੇਸ਼ਨ ਟੂ ਨੇਸ਼ਨ ਜਿਹੜਾ ਜਿੱਥੇ ਕੋਈ ਗੱਲਬਾਤ ਆ ਉਹ ਸਾਡੇ ਐਕਸਟਰਨਲ ਅਫੇਅਰ ਜਵਾਬ ਦੇਣਗੇ। ਮੈਂ ਉਹਦੇ 'ਚ ਕੋਈ ਸ਼ਮਤਾ ਨਹੀਂ ਰੱਖਦਾ ਕਿ ਉਹਦੇ ਬਾਰੇ ਮੈਂ ਕੋਈ ਜਵਾਬ ਦੇਵਾਂ। ਸਵਾਲ ਕਰਨਾ ਚਾਹੁੰਦੇ ਨੇ ਮੰਚ ਦੇ ਵਿਰਾਜਮਾਨ ਸਰਦਾਰ ਕੇਵਲ ਸਿੰਘ ਢਿੱਲੋਂ, ਜੋ ਕਿ ਬਰਨਾਲਾ ਤੋਂ ਪ੍ਰਤੀਨਿਧਿਤਵ ਕਰ ਰਹੇ BJP ਪਾਰਟੀ ਦਾ। ਮੈਂ ਉਹਨਾਂ ਦਾ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰ ਰਿਹਾ ਦੈਨਿਕ ਸਵੇਰਾ ਟੀਮ ਦਾ।
मैं पंजाब सरकार नूं तीन सवाल करना चाहुंदा कि पंजाब सरकार ने माता भैणां दे खात्यां विच हज़ार रुपया पाउण दी गल कीती, 2.5 साल विचर गए, अज तक किसे माता भैण दे हत्थ खड़े करा के कह दो किसे दे खाते च पैसे आए होण। नंबर दो, इन्हां ने गल कीती वी 27 दिनां दे विच असीं पंजाब तों नशा खत्म करांगे, मजीठे ते पर्चे पावांगे, मजीठा ओह बाहर बैठा, किसे ते अज तक कोई पर्चा नहीं किया गया। ठीक है, कोई सवाल जे कोई सवाल हैगा ते सवाल ले लिए कर लेंगे। सवाल मैं पंजाब गवर्नमेंट नु करना, 23 सालां दे विच ढिल्लो साहब नु कोई सवाल कि जेकर ए एमएलए बन दे ढिल्लो साहब तो मैं यही मांग करना आने वाले समय च भी जो कोई बरनाले दा प्रतिनिधित्व करनगे ओह च बरनाले दी वध तों वध डिवेलपमेंट करन। धन्नवाद। तुसीं भी करना चाहते सवाल, एक सवाल उहनां दा ले लो। ढिल्लो साहब बहुत ही मानयोग इत्थे विराजमान ने, इन्हां नु बच्चा बच्चा मैं तुहानू दसना चाहुंदा, इन्हां नु बच्चा बच्चा बरनाले दा जाणदा जी। मैं बहुत छोटी उम्र का सीगा जदों ढिल्लो साहब की पहली असी खुशखबरी वाली खबर सुनी सी भी ढिल्लो साहब ने बरनाले तो लुधियाने तक की जिहड़ी सड़क सानू इन्ना ज़्यादा दिक्कत करती सी, समझ लो बजुर्गों तो दिक्कत करती आ रही सी, वह सड़क इन्होंने पहली बार बनवाई उदों तो इन्हों के धन्नवादियां सी। हुण भी बहुत ज़्यादा डिवेलपमेंट करके गए ने आपदे समय दे विच, ते असी बस बेनती करनी चाहुंदे आ भी जिहड़ा साडा हस्पताल इत्थे लैके आए सी ਉਹ ਜਲਦੀ ਤੋਂ ਜਲਦੀ ਬਣਵਾਉਣ, ਇਹ ਐਮਐਲਏ ਬਣ ਕੇ ਬਣਵਾ ਦੇਣ ਜਲਦੀ ਤੋਂ ਜਲਦੀ ਜੀ। ਅਗਲਾ ਇਧਰੋਂ ਇੱਕ ਸਵਾਲ ਹੈ। ਮੈਂ ਐਜ਼ ਅ ਯੂਥ ਸਿਰਫ ਆਪਣਾ ਇੱਕੋ ਹੀ ਮੁੱਦਾ ਵਿਕਾਸ ਦਾ, ਜਿਵੇਂ ਆਪਾਂ ਨੂੰ ਪਤਾ ਬਰਨਾਲਾ, ਅੱਜ ਆਪਾਂ ਬਰਨਾਲਾ ਦੀ ਗੱਲ ਕਰ ਰਹੇ ਹਾਂ, ਬਰਨਾਲਾ ਬਣਾਇਆ ਕਿਹਨੇ? ਕੇਵਲ ਸਿੰਘ ਢਿੱਲੋਂ ਜੀ ਨੇ, ਜੋ ਕਿ ਡਿਸਟ੍ਰਿਕਟ ਬਣਾਇਆ। ਹੁਣ ਉਹ ਕਹਿ ਰਹੇ ਨੇ ਵੀ ਆਪਾਂ ਇੱਕ ਹਸਪਤਾਲ ਬਣਾਉਣਾ, ਉਹ ਤਾਂ ਬਣਾਉਣਾ ਹੀ ਬਣਾਉਣਾ ਸਰ, ਆਪਾਂ ਇੱਕ ਹੋਰ ਚੀਜ਼ ਕਰਨੀ ਆ, ਆਪਾਂ ਲੈ ਕੇ ਆਉਣਾ ਇੱਕ ਕਾਲਜ, ਇੱਕ ਯੂਨੀਵਰਸਿਟੀ, ਜਿਹੜਾ ਅਸੀਂ ਵਾਰ ਵਾਰ ਯੂਨੀਵਰਸਿਟੀਆਂ ਕਦੇ ਚੰਡੀਗੜ੍ਹ ਜਾਂਦੇ ਹਾਂ, ਕਦੇ ਪਟਿਆਲੇ ਜਾਂਦੇ ਹਾਂ, ਕਦੇ ਲੁਧਿਆਣੇ ਜਾਂਦੇ ਹਾਂ ਜੀ, ਇੰਨਾ ਸਾਡਾ ਟਾਈਮ ਵੇਸਟ ਹੁੰਦਾ, ਤੇ ਉਹ ਇੱਥੇ ਰਹਿ ਕੇ ਅਸੀਂ ਵਧੀਆ ਕੰਪਲੀਟ ਕਰ ਸਕਦੇ। ਇਹ ਬੜਾ ਬੜਾ ਮੁੱਦਾ ਆ ਵੀ ਐਜੂਕੇਸ਼ਨ ਦੇ ਜਿਹੜੇ ਇੰਸਟੀਚਿਊਟ ਦੇ ਇੱਥੇ ਘੱਟ ਨੇ, ਇਹਨੂੰ ਕਿੱਦਾਂ ਤੁਸੀਂ ਵਾਅਦਾ ਕਰਦੇ ਆ ਬਰਨਾਲਾ ਦੇ ਲੋਕਾਂ ਲਈ ਕਿ ਕੀ ਐਜੂਕੇਸ਼ਨ ਇੰਸਟੀਚਿਊਟ ਇੱਥੇ ਲਿਆ ਪਾਓਗੇ, ਕਿਵੇਂ ਦੇਖਦੇ? ਬਰਿਆਣਾ ਸਾਹਿਬ ਬਹੁਤ ਵਧੀਆ ਸਵਾਲ ਮੇਰੇ ਨੌਜਵਾਨ ਵੀਰ ਨੇ ਕੀਤਾ ਜੀ। ਮੈਂ ਕਹਿਣਾ ਚਾਹੁੰਦਾ ਕਿ ਜਦੋਂ ਹਸਪੀਟਲ ਆ ਗਿਆ ਉਹਦੇ ਨਾਲ ਹੀ ਮੈਡੀਕਲ ਕਾਲਜ ਆਏਗਾ ਜੀ, 100% ਆਏਗਾ। ਔਰ ਇੱਥੇ ਬਿਲਕੁਲ ਠੀਕ ਕਹਿ ਰਹੇ ਆ ਕਿ ਇੱਥੇ ਕਾਲਜਿਸ ਦੀ, ਜਿਹੜੇ ਟੈਕਨੀਕਲ ਕਾਲਜ ਆ ਖਾਸ ਕਰਕੇ, ਉਹਨਾਂ ਦੀ ਬੜੀ ਘਾਟ ਆ। ਪਿੱਛੇ ਜੇ ਹੋ ਗਿਆ ਸੀ ਕਿ ਆਈਲੈਟ ਖੁੱਲ੍ਹ ਗਏ, ਲੋਕ ਬਾਹਰ ਜਾਣ ਲੱਗ ਗਏ ਬੱਚੇ, ਉਸ ਤੋਂ ਪਹਿਲਾਂ ਬੀ ਟੈਕ, ਐਮ ਟੈਕ, ਇੰਜੀਨੀਅਰਸ, ਜਿਹੜਾ ਹੁਣ ਮੋਦੀ ਜੀ ਦੀ ਗੱਲ ਆ ਕਿ ਹਿੰਦੁਸਤਾਨ ਦੇ ਵਿੱਚ ਦੁਨੀਆ ਤੋਂ ਆਉਣਗੇ ਫੋਰਨਰ, ਕਿ ਆਪਣੇ ਬੱਚੇ ਵੀ ਇੱਥੇ ਆਉਣਗੇ, ਡਿਵੈਲਪਮੈਂਟ ਦੇ ਲਈ ਇੰਨੀ ਓਪਨਿੰਗ ਹੋ ਰਹੀ ਆ। ਔਰ ਉਹਦੇ ਲਈ ਮੈਂ ਵਚਨਬੰਧ ਹਾਂ ਕਿ ਬਰਨਾਲੇ ਦੇ ਵਿੱਚ ਵੀ ਟੈਕਨੀਕਲ ਕਾਲਜਾਂ ਦੀ ਜਿਹੜੀ ਆ ਮੁਹਾਰ ਆ ਉਹ ਪੈਦਾ ਕਰਾਂਗੇ। ਬਿਲਕੁਲ, ਬਹੁਤ ਬਹੁਤ ਧੰਨਵਾਦ ਤੁਹਾਡਾ ਢਿੱਲੋ ਸਾਹਿਬ, ਔਰ ਜਿਹੜੇ ਦਰਸ਼ਕ ਇੱਥੇ ਆਏ ਨੇ ਉਹਨਾਂ ਦਾ ਵੀ ਆਪਾਂ ਧੰਨਵਾਦ ਕਰਦੇ ਹਾਂ। ਅਤੇ ਜਿਸ ਤਰ੍ਹਾਂ ਕੇਵਲ ਸਿੰਘ ਢਿੱਲੋ ਬੀਜੇਪੀ ਦੇ ਬਰਨਾਲਾ ਤੋਂ ਜਿਮਨੀ ਚੋਣਾਂ ਦੇ ਉਮੀਦਵਾਰ ਨੇ, ਇਹਨਾਂ ਨੇ ਦਾਅਵਾ ਕੀਤਾ ਕਿ ਲੋਕ ਇਹਨਾਂ ਨੂੰ ਇੱਕ ਵਾਰੀ ਚੁਣਨਗੇ, ਔਰ ਜਿਹੜੇ ਪ੍ਰੋਜੈਕਟ ਇਹਨਾਂ ਦੇ ਐਮਐਲਏ ਰਹਿੰਦੇ ਰਹਿ ਗਏ ਆ, ਜਿਹੜੀ ਵੀ ਬਰਨਾਲਾ ਦੇ ਲੋਕਾਂ ਦੀਆਂ ਹੁਣ ਮੰਗਾਂ ਹੈਗੀਆਂ ਨੇ, ਇਹ ਉਹਨਾਂ ਨੂੰ ਜ਼ਰੂਰ ਪੂਰਾ ਕਰਨਗੇ, ਔਰ ਪੰਜਾਬ ਦੀ ਤਰੱਕੀ ਲਈ ਇਹ ਦਾਅਵਾ ਕਰ ਰਹੇ ਨੇ ਕਿ ਹੁਣ ਬੀਜੇਪੀ ਦੀ ਸਰਕਾਰ ਪੰਜਾਬੀਆਂ ਦੇ ਲਈ ਬੇਹੱਦ ਜ਼ਰੂਰੀ ਹੈ। ਤੁਹਾਨੂੰ ਇਹ ਪ੍ਰੋਗਰਾਮ ਕਿਵੇਂ ਦਾ ਲੱਗਿਆ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਦੇ ਸਕਦੇ ਹੋ। ਦੇਖਦੇ ਰਹੋ ਦੈਨਿਕ ਸੁਰਾ ਟੀਵੀ।